अस्सलाम वालेकुम। सहरिश दे किचन दे विच तुहाडा बहुत वेलकम। उम्मीद करदी हां तुसीं सारे खैरियत नाल होवोगे। अज मैं लेके आई हां तुहाडे लिए एक बहुत ही मज़ेदार जी चटखारेदार जी रेसिपी। मैं लेके आई हां तुहाडे लिए चिप्स जिन्हों आपां फ्राइज़ कहने आ इहदी रेसिपी। अगर तुसी भी बनाना चाहुंदे इदां दे फ्राइज़ बहुत ही चटखारेदार मज़ेदार जे जिन्हां नूं देख के मूँह च पानी आ जाए ते आ जाओ फिर आपां इहनूं बनाउणा शुरू करदे हां। ਇੱਥੇ मैं लिया तकरीबन 1 किलो आलू इन्हां नूं मैं फिंगर्स ਦੀ ਫਾਰਮ ਦੇ ਵਿੱਚ ਕੱਟ ਕਰ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਮਸਾਲੇ। ਇੱਥੇ मैं ਲਈ ਹੈ ਸੁਰਖ ਮਿਰਚ। ਤੁਸੀਂ ਕਮ ਜ਼ਿਆਦਾ ਕਰ ਸਕਦੇ ਆਪਣੇ ਟੇਸਟ ਦੇ ਹਿਸਾਬ ਨਾਲ ਤੇ ਇਹਦੇ ਵਿੱਚ ਮੈਂ ਪਾਇਆ ਅੱਧਾ ਚਮਚ ਨਮਕ ਦਾ। ਹੁਣ ਆਪਾਂ ਇਹਦਾ ਜਿਹੜਾ ਨਾ ਸੀਕ੍ਰੇਟ ਇੰਗਰੀਡੀਐਂਟ ਇਹਦੇ ਵਿੱਚ ਮੈਂ ਪਾਈ ਹੈ ਮੇਥੀ ਜਿਹੜੀ ਕਸੂਰੀ ਮੇਥੀ ਹੁੰਦੀ ਹੈ ਸਾਰਿਆਂ ਦੇ ਘਰਾਂ 'ਚ ਅਵੇਲੇਬਲ ਹੁੰਦੀ ਹੈ। ਤੁਸੀਂ ਥੋੜੀ ਜੀ ਇਹ ਵੀ ਐਡ ਕਰੋ ਇਹਦਾ ਟੇਸਟ ਇਹਦਾ ਫਲੇਵਰ ਬਹੁਤ ਹੀ ਮਜ਼ੇਦਾਰ ਹੁੰਦਾ। ਹੁਣ ਇਹਦੇ 'ਚ ਪਾਵਾਂਗੇ ਥੋੜਾ ਜਿਹਾ ਚਾਟ ਮਸਾਲਾ। ਫਿਰ ਇਹਦੇ ਵਿੱਚ ਇੱਕ ਹੋਰ ਸੀਕ੍ਰੇਟ ਇੰਗਰੀਡੀਐਂਟ ਆ ਉਹ ਪਾਉਂਗੀ ਮੈਂ ਥੋੜਾ ਜਿਹਾ ਚਿਕਨ ਪਾਊਡਰ। ਇਹਦੇ ਨਾਲ ਇਹਦਾ ਟੇਸਟ ਇੰਨਾ ਵਧੀਆ ਹੋ ਜਾਂਦਾ ਨਾ ਇੰਨਾ ਵਧੀਆ ਹੋ ਜਾਂਦਾ ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖਿਓ। ਇੱਥੇ ਜਿਹੜਾ ਹੋਰ ਇੱਕ ਚੀਜ਼ ਲਈ ਹੈ ਮੈਂ ਬੇਸਨ ਲਿਆ ਠੀਕ ਹੈ। ਤੁਸੀਂ ਤਕਰੀਬਨ 4 ਤੋਂ 5 ਚਮਚ ਬੇਸਨ ਦੇ ਲੈਣੇ ਆ ਤੇ 4 ਤੋਂ 5 ਚਮਚ ਹੀ ਮੈਦੇ ਦੇ ਲੈਣੇ ਆ। ਇਹ ਦੋਨੋਂ ਚੀਜ਼ਾਂ ਮੈਂ ਐਡ ਕਰ ਰਹੀ ਹਾਂ। ਇਹ ਨਹੀਂ ਕਿ ਇੱਕ ਚੀਜ਼ ਐਡ ਕਰਨੀ ਹੈ ਦੋਨੋਂ ਐਡ ਕਰਨੀ ਹੈ। ਬੇਸਨ ਵੀ ਐਡ ਕਰਨਾ ਮੈਦਾ ਵੀ ਐਡ ਕਰਨਾ। ਇਹਨਾਂ ਦੀ ਜਿਹੜੀ ਕੋਟਿੰਗ ਹੋਊਗੀ ਨਾ ਇਹਦਾ ਉੱਪਰੋਂ ਜਿਹੜਾ ਉਹ ਕ੍ਰਿਸਪੀ ਹੈ ਨਾ ਉਹ ਬਹੁਤ ਵਧੀਆ ਹੁੰਦਾ। ਹੁਣ ਮੈਂ ਇਹਦੇ 'ਚ ਕੋਈ ਐਡ ਨਹੀਂ ਕਰੀ ਪਾਣੀ ਕੁਛ ਵੀ ਨਹੀਂ ਐਡ ਕਰ ਰਹੀ। ਬਸ ਤੁਸੀਂ ਇਹਨੂੰ ਕੀ ਕਰਨਾ ਇੱਦਾਂ ਦਾ ਹਿਲਾ ਕੇ ਨਾ ਥੋੜ੍ਹੀ ਦੇਰ ਲਈ ਇਹਨੂੰ ਰੈਸਟ ਦੇਣਾ। ਇਹਦਾ ਕੀ ਹੋਊਗਾ ਆਲੂਆਂ ਦਾ ਪਾਣੀ ਜਿਹੜਾ ਨਾ ਆਪੇ ਨਿਕਲ ਆਊਗਾ ਤੇ ਜਿਹੜਾ ਆਪ ਉੱਤੇ ਸਾਰਾ ਮਸਾਲਾ ਲਾਇਆ ਬੇਸਨ ਮੈਦਾ ਇਹ ਸਾਰਾ ਆਪ ਹੀ ਉਹਦੇ ਨਾਲ ਲੱਗ ਜਾਊਗਾ ਠੀਕ ਆ। ਆ ਦੇਖ ਮੈਂ ਥੋੜ੍ਹੀ ਦੇਰ ਰੈਸਟ ਦਿੱਤੀ ਹੈ ਦੇਖੋ ਕਿੰਨਾ ਸੋਹਣਾ ਹੋ ਗਿਆ। ਅਗਰ ਤੁਸੀਂ ਪਾਣੀ ਪਾਉਂਦੇ ਹੋ ਜ਼ਿਆਦਾ ਚਿਪਚਿਪੇ ਹੋ ਜਾਂਦੇ ਜੁੜ ਜਾਂਦੇ ਆ ਇੱਦਾਂ ਬਿਲਕੁਲ ਵੀ ਨਹੀਂ ਜੁੜਨਗੇ ਠੀਕ ਆ। ਤੁਸੀਂ ਇਹਨੂੰ ਹੀ ਫੋਲੋ ਕਰਨਾ। ਸਾਰਿਆਂ ਤੋਂ ਪਹਿਲਾਂ ਆਪਾਂ ਆਇਲ ਚੈੱਕ ਕਰ ਲਾਂਗੇ ਕਿ ਆਇਲ ਗਰਮ ਹੋ ਗਿਆ। ਹਾਂਜੀ ਸਾਡਾ ਆਇਲ ਗਰਮ ਹੋ ਗਿਆ ਤੇ ਹੁਣ ਆਪਾਂ ਬਾਕੀ ਦੇ ਫਰਾਈਜ਼ ਵੀ ਇਹਦੇ ਵਿੱਚ ਪਾ ਕੇ ਤੇ ਫਰਾਈ ਕਰ ਲਾਂਗੇ ਠੀਕ ਹੈ। ਤੇ ਤੁਸੀਂ ਜਿਹੜੀ ਆਂਚ ਆ ਉਹ ਮੀਡੀਅਮ ਰੱਖਣੀ ਹੈ ਨਾ ਬਹੁਤੀ ਤੇਜ਼ ਕਰਨੀ ਆ ਨਾ ਬਹੁਤ ਸਲੋ ਕਰਨੀ ਆ। ਤੁਸੀਂ ਮੀਡੀਅਮ ਰੱਖਣੀ ਹੈ। ਇਹਦੇ ਨਾਲ ਫਿਰ ਕੀ ਹੈ ਨਾ ਤੁਹਾਡੇ ਫਰਾਈਜ਼ ਜੁੜਨਗੇ ਕੱਲੇ ਬਣਨਗੇ ਆ ਤੁਸੀਂ ਦੇਖ ਸਕਦੇ ਆ ਬਿਲਕੁਲ। ਅਗਰ ਤੁਸੀਂ ਇਸੇ ਟਿਪਸ ਨੂੰ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਇਹਨਾਂ ਨੂੰ ਫੋਲੋ ਕਰੋਗੇ ਤੇ ਤੁਹਾਡਾ ਟੇਸਟ ਤੇ ਇਹਨਾਂ ਦੀ ਲੁੱਕ ਬਹੁਤ ਹੀ ਮਜ਼ੇਦਾਰ ਆਊਗੀ। ਜਿਸ ਲਈ ਆਪਣੇ ਫਰਾਈਜ਼ 골ਡਨ ਬਰਾਊਨ ਹੋ ਜਾਣ ਤੇ ਤੁਸੀਂ ਇਹਨਾਂ ਨੂੰ ਬਾਹਰ ਕੱਢ ਲੈਣਾ। ਦੇਖੋ ਇਹਨਾਂ ਦਾ ਕਲਰ ਕਿੰਨਾ ਸੋਹਣਾ ਆ ਮੈਨੂੰ ਤਾਂ ਆਹੀ ਕਲਰ ਪਸੰਦ ਆ। ਜਿਹੜਾ ਆਪਾਂ ਹੋਰ ਥੋੜਾ ਜਿਹਾ ਕਰ ਲਾਂਗੇ ਫਿਰ ਸੜੇ ਲੱਗਣਗੇ। ਬਸ ਇਹਨਾਂ ਨੂੰ ਆਪਾਂ ਬਾਹਰ ਕੱਢ ਲਾਂਗੇ। ਤੇ ਅਗਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਪਲੀਜ਼ ਜਾ ਕੇ ਉਹਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲੀ ਜਿਹੜੀ ਵੀ ਕੋਈ ਵੀਡੀਓਜ਼ ਆਵੇ ਉਹ ਤੁਹਾਡੇ ਤੱਕ ਟਾਈਮ ਪਹੁੰਚ ਜਾਵੇ। ਆ ਦੇਖੋ ਆ ਮੈਨੂੰ ਮਿਲਿਆ ਸੀ ਚਟਪਟਾ ਮਸਾਲਾ। ਇਹ ਚਟਪਟਾ ਮਸਾਲਾ ਜਿਹੜਾ ਨਾ ਦੇਖ ਕੇ ਮੇਰਾ ਇੰਨਾ ਦਿਲ ਕੀਤਾ ਕਿ ਇਹਨਾਂ ਨੂੰ ਨਾ ਫਰਾਈਜ਼ ਦੇ ਉੱਤੇ ਪਾ ਕੇ ਖਾਵਾਂ ਤੇ ਫਿਰ ਜਿਹੜਾ ਨਾ ਮੈਨੂੰ ਫਰਾਈਜ਼ ਹੀ ਬਣਾਉਣੇ ਪਏ। ਇਹ ਪਾ ਕੇ ਖਾਧਾ ਤੇ ਇੰਨਾ ਮਜ਼ਾ ਆਇਆ। ਅਗਰ ਤੁਹਾਡੇ ਕੋਲ ਵੀ ਇਹ ਅਵੇਲੇਬਲ ਹੋਵੇ ਜਾਂ ਤੁਹਾਨੂੰ ਮਿਲ ਜਾਏ ਤੇ ਇਹ ਪਾ ਕੇ ਲਾਜ਼ਮੀ ਖਾਓ। ਇਹਦੇ ਉੱਤੇ ਲੈਮਨ ਬਣਿਆ ਹੋਇਆ ਨਾ ਇਹਦੇ ਨਾਲ ਲੈਮਨ ਦੇਖ ਕੇ ਮੂੰਹ 'ਚ ਪਾਣੀ ਆ ਜਾਂਦਾ ਕਿ ਖੱਟਾ ਮਜ਼ੇਦਾਰ ਜਾ। ਹੁਣ ਆਪਾਂ ਇਹਦੇ ਉੱਤੇ ਪਾ ਲਾਂਗੇ ਥੋੜ੍ਹੀ ਜਿਹੀ ਕੈਚਅਪ। ਇਹ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ ਜੋ ਚੀਜ਼ ਤੁਹਾਨੂੰ ਪਸੰਦ ਆ। ਕੈਚਅਪ ਪਸੰਦ ਆ ਮਾਇਓਨੀਜ਼ ਪਸੰਦ ਆ ਜੋ ਵੀ ਪਸੰਦ ਆ ਤੁਸੀਂ ਇਹਦੇ ਉੱਤੇ ਐਡ ਕਰ ਲਓ। ਆ ਦੇਖੋ ਜੀ ਇਹਦੀ ਲੁੱਕ ਕਿੰਨੀ ਸੋਹਣੀ ਆ। ਅਗਰ ਤੁਹਾਡਾ ਵੀ ਇਹ ਖਾਣ ਦਾ ਦਿਲ ਕਰ ਰਿਹਾ ਨਾ ਤੇ ਤੁਸੀਂ ਵੀ ਫਟਾਫਟ ਜਾਓ ਤੇ ਇਹਨੂੰ ਬਣਾ ਲਓ। ਪਰ ਇੱਕ ਕੰਮ ਕਰਦੇ ਜਾਓ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ। ਤਬ ਤੱਕ ਅੱਲਾ ਹਾਫਿਜ਼।